ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਪਹੁੰਚਿਆ ਬਹੁਤ ਹੀ ਵਧੀਆ ਰਿਜ਼ਲਟ ਨਾਲ ਅਹਿਮਦਗੜ੍ਹ ਮੰਡੀ ਤੇ ਆਪਣੇ ਸਰਦਾਰ ਲਾਭ ਸਿੰਘ ਜੀ ਨੂੰ ਇਹਨਾਂ ਦੇ ਮਿੱਤਰ ਨੇ ਇਹ ਕੈਪਸੂਲ ਕੁਝ ਕੁ ਸਮਾਂ ਪਹਿਲਾਂ ਦਿੱਤਾ ਸੀ ਤੇ ਇਹਨਾਂ ਨੂੰ ਬਹੁਤ ਵਧੀਆ ਰਿਜ਼ਲਟ ਨੇ। ਸੋ ਆਓ ਆਪਾਂ ਹੁਣ ਇਹਨਾਂ ਦੀ ਜ਼ਬਾਨੀ ਸੁਣਦੇ ਆਂ ਵੀ ਇਹਨਾਂ ਨੂੰ ਕੀ ਕੀ ਫਾਇਦਾ ਹੋਇਆ ਰੇਨਾਟਸ ਲੈਣ ਦੇ ਨਾਲ। ਹਾਂਜੀ ਸਰ, ਆਪਣਾ ਨਾਮ ਦੱਸੋ ਜੀ ਪਹਿਲਾਂ ਤੇ ਤੁਹਾਨੂੰ ਕੀ ਕੀ ਫਾਇਦਾ ਹੋਇਆ। ਮੇਰਾ ਨਾਮ ਲਾਭ ਸਿੰਘ ਤੇ ਮੈਨੂੰ ਸਾਹ ਦੀ ਜੇ ਅਗਰ ਸਰੀਰ ਭਾਰੀ ਹੋਣ ਕਰਕੇ ਸਾਹ ਦੀ ਪ੍ਰੋਬਲਮ ਆ ਜਾਂਦੀ ਸੀ, ਜੇ ਕਿਤੇ ਪੌੜੀ ਚੜ੍ਹਨਾ ਪੈ ਜਾਂਦਾ ਸੀ ਜਾਂ ਫਟਾਫਟ ਤੁਰ ਕੇ ਜਾਣਾ ਪੈਂਦਾ ਸੀ। ਹਾਂਜੀ ਸਰ। ਤੇ ਇੱਕ ਮੈਨੂੰ ਬੀਪੀ ਦੀ ਸ਼ਿਕਾਇਤ ਸੀ। ਹਾਂਜੀ। ਦੂਜਾ ਮੇਰਾ weight ਜਿਹੜਾ ਵੱਧ ਹੋਣ ਕਰਕੇ ਮੈਨੂੰ ਮੇਰਾ ਸਰੀਰ ਬਹੁਤ ਭਾਰੀ ਲੱਗਦਾ ਸੀ। ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਸਟਾਰਟ ਕੀਤੇ ਨੂੰ? ਹੁਣ ਮੈਂ 1 ਮਹੀਨਾ ਹੋ ਗਿਆ ਮੈਨੂੰ। ਹਾਂਜੀ। ਮੇਰੇ ਦੋਸਤ ਸੁਰੇਸ਼ਪਾਲ ਨੇ ਹਾਂਜੀ ਹਾਂ ਮੈਨੂੰ ਇਸ ਪ੍ਰੋਡਕਟ ਬਾਰੇ ਦੱਸਿਆ। ਇਹਨਾਂ ਤੋਂ ਮੈਂ ਸੀਸੀ ਲਈ। ਸੀਸੀ ਲੈ ਕੇ ਮੈਂ ਇਹਨੂੰ ਲਗਾਤਾਰ ਪਰਹੇਜ਼ ਮੁਤਾਬਕ ਜਿਵੇਂ ਵੀ ਹੈ ਵੀ ਨਿਰਣੇ ਕਾਲਜੇ ਲੈ ਕੇ ਹਾਂਜੀ ਇਹਨੂੰ ਉਸੇ ਤਰ੍ਹਾਂ ਹੁਣ ਮੈਂ 2 ਸਵੇਰੇ ਹਾਂਜੀ 2 ਸ਼ਾਮ 1 ਸ਼ਾਮ ਨੂੰ। ਅੱਛਾ ਜੀ। ਹਾਂ, ਖਾਲੀ ਪੇਟ ਇਹ ਮੈਂ ਦਵਾਈ ਲੈਣਾ। ਹੁਣ ਬਿਲਕੁਲ ਠੀਕ ਹੋ ਜੀ? ਬਿਲਕੁਲ ਠੀਕ ਆ। ਮੈਨੂੰ ਹੁਣ ਚਾਹੇ ਮੈਂ 7 ਵਾਰੀ ਪੌੜੀ ਚੜ ਜਾ ਉੱਤੇ, ਮੈਨੂੰ ਕੋਈ ਦਮ ਨਹੀਂ ਚੜਦਾ। ਮੈਂ ਕੋਠੇ ਤੇ ਜਾਣਾ, ਉਤਰਦਾ, ਹਾਂਜੀ, ਪੈਰਾਂ ਭਾਰ ਬਹਿਣਾ ਮੈਨੂੰ ਕੋਈ ਮਹਿਸੂਸ ਹੀ ਨਹੀਂ ਹੋ ਰਿਹਾ। ਤੇ ਪਬਲਿਕ ਨੂੰ ਕੀ ਕਹਿਣਾ ਚਾਹੋਗੇ ਜੀ ਇਹਦੇ ਬਾਰੇ ਮੈਂ ਤੁਸੀਂ? ਇਹ ਕਹਿਣਾ ਵੀ ਜਿਹੜੇ ਇਹਦੇ ਵਿੱਚ ਗੁਣ ਨੇ ਹਾਂਜੀ, ਵੀ ਉਹ ਕਿਸੇ ਹੋਰ ਦਵਾਈ ਚੋਂ ਨਹੀਂ ਮਿਲ ਸਕਦੇ। ਠੀਕ ਹੈ ਜੀ। ਦਿਖਾਓਗੇ ਜੀ ਲੋਕਾਂ ਨੂੰ ਵੀ ਕਿਹੜੀ ਚੀਜ਼ ਤੁਸੀਂ ਯੂਜ਼ ਕੀਤੀ ਹੈ, ਕਿਹੜਾ ਪ੍ਰੋਡਕਟ? ਇਹ ਸੀਸੀ ਹੈਗੀ ਰੇਨਾਟਸ। ਹਾਂਜੀ ਸਰ। ਹਾਂ, ਇਹ ਸੀਸੀ ਲਈ ਹੈ। ਇਹਦੇ ਨਾਲ ਲੈਣ ਨਾਲ ਹੀ ਮੇਰਾ ਸਭ ਕੁਝ ਉਹ ਹੋ ਗਿਆ। ਮੇਰੀ ਅਜੇ ਵੀ ਰੈਗੂਲਰ ਆ ਵੀ ਮੈਂ ਇਹਨੂੰ ਬੰਦ ਨਹੀਂ ਕਰਨੀ ਚਾਹੁੰਦਾ। ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।